रंग महाराज शेर सिंह विष्णु भगवान दी जय। ये सारे संसार वासियों, मेरे हाथ जोड़ के आप सारे अगे एक प्रार्थना है कि असी इस वक्त आओ सारे जागिए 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 ते अपना एक इंसानियत धर्म, बाकी जिन्ने भी है ने, क्रिश्चियन होए, मुसलमान होवे, सिख धर्म होवे, हिंदू धर्म होवे, ये सारियां नू ये बट्टा पाण वाले ने, ये आपस विच बैर बहु लड़ाइयां झगड़े करने वाले ने। मंदिर मस्जिद गुरुद्वारे चर्च ये अज आपस विच लड़ाई का कारण बन गए ने। ये सारियां चीज़ां गुरुआं अवतारां नू पता सी, इस करके उन्हें कहा ये मालिक तू लास्ट विच आ गए, सारे संसार नू सोझी दे दे एक कर। जिन्ने चिर तक असी पंजां तत्तां वाले शरीरां दा पूजा करते रहांगे, चाहे वह राम जी हों, कृष्ण जी हों, ईसा मूसा मोहम्मद होवे, नानक होवे, गोविंद होवे, ये लड़ाइयां झगड़े पए रहणगे। इस करके आओ सारे उस निर्गुण परिपूर्ण परमात्मा नू जिहड़ा आज जुगाद रहिंदा है और मात रोग दे विच सानू नाम देने वास्ते, सानू समझाने वास्ते किते ना किते पवित्र सरगुण शरीर का सहारा लैंदा है, चाहे वह राम बनता है, कदे कृष्ण बनता है, कदे नानक, कदे गोविंद बनता है, ईसा मूसा मोहम्मद बनता है। उन्होंने सारे लिख कर गए कि भाई 20वीं सदी तो बाद वो आएगा, ईसा ने लिखा। मोहम्मद साहब ने कहा 14वीं सदी तो बाद वो आएगा ठीक करने वाला। इसे चली राम और कृष्ण जी ने कहा, नानक और गोविंद ने कहा कि वह कल कल के अवतार होएगा, ने कलंक होएगा, वो आगे सारे एक करेगा। वीरो मैं दो तीन वीडियो कल देखिया ने, एक तो सर छोटू राम चैनल के उपर 9419300666 ये वीडियो 1 मिनट 10 सैकेंड की ही, फिर 9596862550 ये वीडियो 5 मिनट 34 सैकेंड की ही, फिर एक जाट एडवाइजरी में आ गई वह भी वीर 9729480710 ये 14 मिनट 13 सैकेंड की। इनू देखने तो बाद पता चलता है कि सारे संसार विच सारे अग लगी पई है, एक दूए के बैर विरोध तो दुश्मन हो गए ने। कोई कहता है मंदिर विच साड़ी मस्जिद है, कई कहते हैं मस्जिद विच साड़ा मंदिर है, असी की लैना है मंदिर मस्जिद को, इटा कर है नहीं वीरो। आओ अंदर की गल सोचिए, ये बाहर जो बनाए गए सन ये तो कट्ठे बह गए कि आपस में विचार करने वास्ते, परमात्मा का नाम लैने वास्ते सन। परमात्मा किधर नहीं है, ना मंदिर मस्जिद गुरुद्वारे चर्चा में, ना किसी भी रिलीज तीर्थ तटा में, वो वीरो ना मूर्तियां में, वो किधर नहीं है, वो परमात्मा हर एक दे अंदर है। तो फिर एक वीर कहता है सनातन धर्म सब तो चंगा है। वीरो सारे ही धर्म एक दूजे का बैर विरोध वाले ने। धर्म वो है जिन्होंने कहते इंसानियत धर्म, जिहड़ा सारियां का खून एक जैसा है, सारियां का परमात्मा एक है। इस करके असी आपस में बैर विरोध ना पाईए, वो परमात्मा जिहड़ा सारियां का बाप है उन्हें कहते नेक कलंक कल कल की अवतार महाराज शेर सिंह विष्णु भगवान, वो प्रगट हो चुका है। उसने आगे सारे धर्मों को एक करने वास्ते उसने अपना भगत द्वार बनाया। भगत द्वार में अपने सतगुर शब्द के बच्चों की राख रखी, अपने मस्तक विचों खून कढ गए और उत्थे नीहां दे विच रखिया। वो भगत द्वार दो ही ने हिंदुस्तान च, एक वीरो जेठोवाल है कत्थू नंगल और बिरके दे विच, एक दिल्ली ननकारी कलोनी का कोलता धीरपुर है। वर्ल्ड में और भी 21 बन गए। इस करके हिंदुस्तान च दो ही ने जेड़े कामन ने, हिंदू मुस्लिम सिख ईसाई जैनी बोधियों का, उसे कोई झगड़ा नहीं है, मंदिर मस्जिद गुरुद्वारे चर्चा का नहीं है। इस तरह वर्ल्ड में शायद 21 बन गए। उसने अपना निशान साहब भी एक बना दिता जो अज तक कदे नहीं आया, वो सतरंग का निशान है जो राष्ट्रपति राजेंद्र प्रसाद ने दिता से, वो जिहड़ा इन्हां भगत द्वारां विच और भगतां दे घर घर झुल रहा है। ये वीरो सतरंग का निशान अदों ही आउंदा है, सतरंग का डंडा काल पुरख अदों ही आणगे चलांदा है, जदों आणगे 3976 युगां बाद, जदों सृष्टि साजदा है अदों आउंदा है, और जदों ये आणगे हुण चेंज करदा है, हुण उसने आके पूरा चेंज कर दिता है, उसने आके सतयुग का नवा विधान बना दिता है। वीरो खाण पीण का अलग है, मीट शराब सिगरेट तंबाकू पान चाय नहीं पीनी, सफेद कपड़े पाने,
ਉਹ 1 ਰੁਪਏ ਨਾਲ ਸਾਦੀਆਂ ਕਰਨੀਆਂ ਵੀਰੋ, ਛੱਡੋ ਖੜਾ ਇਹਨਾਂ ਦਾ ਪਾਲਸਾਂ ਦਾ ਅਤੇ ਵੱਡੇ ਵੱਡੇ ਹਿੱਸਾਂ ਦਾ। ਉਹ ਅੰਤਿਮ ਸਮਾਂ ਵੀ ਵੀਰੋ ਸੰਸਕਾਰ ਕਰਨਾ, ਹੱਡੀਆਂ ਨਹੀਂ ਚੁੱਕਣੀਆਂ, ਹਰਿਦੁਆਰ ਨਹੀਂ ਜਾਣਾ, ਸਰਾਧ ਬਾਲਖੀਆਂ ਚਪਰੀਆਂ ਕੁਛ ਨਹੀਂ ਕਰਨੀਆਂ। ਇਹ ਸਾਰਿਆਂ ਵਾਸਤੇ ਹੁਕਮ ਹੈ, ਹਿੰਦੂ, ਮੁਸਲਿਮ, ਸਿੱਖ, ਇਸਾਈ, ਜੈਨੀ, ਬੋਧੀ, ਸਾਰਿਆਂ ਵਾਸਤੇ। ਇਸ ਕਰਕੇ ਆਓ ਇਹਨੂੰ ਪੜ੍ਹੀਏ ਅਤੇ ਇਹਨੂੰ ਵਿਚਾਰ ਕਰੀਏ ਤਾਂ ਅਡਾਪਟ ਕਰੀਏ। ਨੇਕ ਲੰਕ ਹਰ ਸ਼ਬਦ .com ਇੱਕ ਛੋਟਾ ਜਿਹਾ ਵੈਬਸਾਈਟ ਖੋਲੋ। ਆਪ ਜੀ ਨੂੰ ਵੀਰੋ ਇਹਦਾ ਪੂਰਾ ਹੀ ਸਤਯੁਗ ਦਾ ਵਿਧਾਨ ਮਿਲੇਗਾ, 24 ਗ੍ਰੰਥ ਮਿਲਣਗੇ ਜਿਨ੍ਹਾਂ ਦੇ ਵਿੱਚ ਪਿਛਲੇ 994 ਚੌਂਕੜੀ ਯੁੱਗ ਦਾ ਹਾਲ ਹੈ ਔਰ ਹੁਣ ਕੀ ਹੋ ਰਿਹਾ, ਅੱਗੇ ਕੀ ਹੋਣਾ ਹੈ। ਉਹ ਪਰਮਾਤਮਾ ਜਦੋਂ ਵੀ ਮਾਤ ਲੋਕ ਦੇ ਵਿੱਚ ਪ੍ਰਗਟ ਹੁੰਦਾ ਹੈ ਲਾੜਾ, ਉਹ ਆਪਣੇ ਨਾਲ ਸ਼ਬਦ ਸਤਿਗੁਰ ਨੂੰ ਲੈ ਕੇ ਆਉਂਦਾ ਹੈ। ਉਹ ਆਣ ਕੇ ਸੰਸਾਰ ਦੇ ਵਿੱਚ ਇਹ ਬਦਲੀ ਕਰਦਾ, ਬਰਮਾ ਬਦਲੀ ਕਰਦਾ, ਇੰਦਰ ਬਦਲੀ ਕਰਦਾ, ਸ਼ਿਵਜੀ ਬਦਲੀ ਕਰਦਾ, ਸੱਚਖੰਡ ਦਾ ਗੇਟ ਕੀਪਰ ਵੀ ਬਦਲੀ ਕਰਦਾ। ਇਹ ਸਭ ਕੁਛ ਹੋ ਚੁੱਕਾ ਹੈ, ਉਸਨੇ ਆ ਕੇ ਜਗਾਉਣ ਦੀ ਪੂਰੀ ਪੂਰੀ ਪ੍ਰਯਾਸ ਕੀਤੇ ਨੇ, ਅਸੀਂ ਫਿਰ ਵੀ ਸੁੱਤੇ ਰਹਿ ਗਏ ਹਾਂ। ਵੀਰੋ ਆਓ ਸਾਰੇ ਇਨਸਾਨ ਬਣੀਏ, ਆਪਸ ਵਿੱਚ ਪਿਆਰ ਮੁਹੱਬਤ ਕਰੀਏ, ਛੱਡੋ ਇਹ ਝਗੜੇ ਕਿ ਮਸਜਿਦ ਵਿੱਚ ਮੰਦਰ ਹਾ ਜਾਂ ਮੰਦਰ ਦੀ ਜਗ੍ਹਾ ਮਸਜਿਦ ਹਾ, ਮੁਸਲਮਾਨ ਵੀਰਾਂ ਨੇ ਇਹ ਕੀਤਾ, ਹਿੰਦੂ ਨੇ ਕੀਤਾ, ਪਿਛਲਾ ਸਾਰੇ ਦੇ ਪੋਚਾ ਮਾਰ ਦਿਓ। ਜੋ ਕੀਤਾ ਉਹ ਮੌਕੇ ਦੇ ਹੁਕਮਰਾਨਾਂ ਨੇ ਆਪਣਾ ਆਪਣਾ ਜਿਹੜਾ ਵੀ ਹੁੰਦਾ ਹੈ ਕੰਮ ਕਰ ਦਿੱਤਾ, ਪਰ ਅਸੀਂ ਤਾਂ ਹੁਣ ਜਾਗੀਏ ਕਿਉਂਕਿ ਸਾਨੂੰ ਜਗਾਉਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਗੁਰੂਆਂ ਅਵਤਾਰਾਂ ਪੈਗੰਬਰਾਂ ਨੂੰ ਭੇਜਦਾ ਰਿਹਾ, ਜਿਹੜਾ ਉਹਨਾਂ ਸਾਰਿਆਂ ਦਾ ਬਾਪ ਹੈ, ਜਿਹੜਾ ਨਿਰਗੁਣ ਹੈ, ਜਿਹਦਾ ਰੂਪ ਰੰਗ ਰੇਖ ਨਹੀਂ ਹੈ, ਉਹ ਵੀਰੋ ਪ੍ਰਗਟ ਹੋ ਗਿਆ। ਉਸਨੇ ਆ ਕੇ ਇੰਨੀ ਬਖਸ਼ਿਸ਼ ਕੀਤੀ ਹੈ ਜਿੰਨੀ ਕਿਸੇ ਪਿਛਲੇ ਯੁੱਗਾਂ ਵਿੱਚ ਕਿਸੇ ਗੁਰੂ ਅਵਤਾਰ ਨੇ ਨਹੀਂ ਕੀਤੀ। ਹੁਣ ਆ ਕੇ ਸਭ ਤੋਂ ਪਹਿਲੇ ਉਹਨੇ ਆਪਣਾ ਪੂਰਾ ਨਿੱਜੀ ਸੱਚਾ ਨਾਮ ਵੀ ਦੱਸ ਦਿੱਤਾ। ਅੱਜ ਤੱਕ ਜਿੰਨੇ ਵੀ ਨਾਮ ਹੁੰਦੇ ਰਹੇ ਨੇ ਉਹ ਰੱਤੀਆਂ ਵਿੱਚੋਂ ਤੋਲਿਆਂ ਵਿੱਚੋਂ ਰੱਤੀਆਂ ਦਿੰਦਾ ਰਿਹਾ ਹੈ। ਉਹਨੂੰ ਉਸਨੇ ਆ ਕੇ ਆਪਣਾ ਪੂਰਾ ਨਾਮ ਦੱਸ ਦਿੱਤਾ। ਇਸ ਨਾਮ ਨੂੰ ਵੀਰੋ ਲਓ ਔਰ ਇਸ ਵੈਬਸਾਈਟ ਨੂੰ ਪੜ੍ਹੋ ਔਰ ਭੁੱਲ ਜਾਓ ਇਹ ਝਗੜੇ ਮੰਦਰਾਂ, ਮਸਜਿਦਾਂ, ਗੁਰਦੁਆਰੇ, ਚਰਚਾਂ ਵਾਲੇ। ਆਓ ਸਾਰੇ ਗਲੇ ਮਿਲੀਏ, ਪਿਆਰ ਨਾਲ ਰਵੀਏ ਔਰ ਇਹ ਸੰਸਾਰ ਦੇ ਵਿੱਚ ਸਾਰੇ ਚੀਜ਼ਾਂ ਨੂੰ ਬੰਦ ਕਰ ਦਈਏ। ਕੰਮ ਸੇ ਕੰਮ ਉਹ ਤਾਂ ਕਰ ਸਕਦੇ ਨੇ ਜਿਹੜੇ ਪਰਮਾਤਮਾ ਨੂੰ ਪਿਆਰ ਕਰਦੇ ਨੇ, ਜਿਹੜੇ ਪਰਮਾਤਮਾ ਦੇ ਸੱਚੇ ਨੇ, ਜਿਹੜੇ ਪਰਮਾਤਮਾ ਦੀ ਖੋਜ ਵਿੱਚ ਨੇ। ਗੁਰੂ ਗੋਬਿੰਦ ਸਿੰਘ ਨੇ ਲਿਖਿਆ, ਖੋਜੇ ਸ਼ਬਦ ਉਹ ਸਿੱਖ ਮੇਰਾ। ਵੀਰੋ ਖੋਜ ਲਓ। ਇਸ ਕਰਕੇ ਇਹ ਜਿਹੜੇ ਗੁਰੂ ਅਵਤਾਰ ਪੈਗੰਬਰ ਨੇ ਸਾਡੀਆਂ ਕਰਤੂਤਾਂ ਦੀ ਵਜ੍ਹਾ ਨਾਲ ਇਹਨਾਂ ਦੀਆਂ ਪੇਸ਼ੀਆਂ ਹੋਈਆਂ ਨੇ, ਇਹ ਰਾਤੀ ਰੋਏ ਨਾ ਵਿਚਾਰੇ। ਇਹ ਜਿਹੜੇ 3 ਪੈਗੰਬਰ, 10 ਗੁਰੂ, 23 ਅਵਤਾਰ ਪਰਮਾਤਮਾ ਦੇ ਅੱਗੇ ਕੰਨ ਫੜ ਕੇ ਖੜ੍ਹੇ ਨੇ ਕਿ ਮਾਲਕ ਅਸੀਂ ਕਰਕੇ ਆਏ ਹਾਂ, ਇਹ ਸੰਸਾਰ ਸਾਡੇ ਨਹੀਂ ਮੰਨਦਾ। ਹੁਣ ਤਾਂ ਵੀਰੋ ਮੰਨੋ, ਹੁਣ ਤਾਂ ਉਹ ਪਰਮਾਤਮਾ ਇਹਨਾਂ ਨੂੰ ਭੇਜਣ ਵਾਲਾ ਆ ਗਿਆ। ਛੱਡੋ ਇਹ ਸਾਰੇ ਝਗੜੇ ਜਿਹੜੇ ਅਸੀਂ ਬਣਾ ਕੇ ਰੱਖੇ ਨੇ ਕਿ ਬਾਈ ਇੱਥੇ ਮੰਦਰ ਹੋਣਾ ਚਾਹੀਦਾ, ਮਸਜਿਦ, ਇੱਥੇ ਗੁਰਦੁਆਰੇ, ਚਰਚ। ਇਹ ਸਾਰੇ ਚੀਜ਼ਾਂ ਜਿਹੜੀਆਂ ਨੇ ਇਹਨਾਂ ਦੀ ਸਮਾਪਤੀ ਹੋ ਚੁੱਕੀ ਹੈ। ਪਰਮਾਤਮਾ ਨੇ ਇਹਨਾਂ ਸਾਰਿਆਂ ਦਾ ਭੋਗ ਪਾ ਦਿੱਤਾ ਹੈ। ਗੁਰੂਆਂ ਅਵਤਾਰਾਂ ਨੂੰ ਹੁਕਮ ਦੇ ਦਿੱਤਾ ਕਿ ਤੁਸੀਂ ਹੁਣ ਭੋਗ ਲਾਉਣ ਨਹੀਂ ਜਾਣਾ, ਹੁਣ ਸਿਰਫ ਉਹ ਆਪ ਮਾਤ ਲੋਕ ਵਿੱਚ ਆਇਆ, ਨਾਲ ਆਪਣਾ ਸਪੁੱਤਰ ਸਤਿਗੁਰ ਸ਼ਬਦ ਲੈ ਕੇ ਆਇਆ। ਇਸ ਕਰਕੇ ਵੀਰੋ ਆਓ ਅਸੀਂ ਜਾਗੀਏ ਔਰ ਉਹਨੂੰ ਨਮਸਕਾਰ ਕਰੀਏ, ਉਹਦੇ ਚਰਨਾਂ ਦੇ ਵਿੱਚ ਸਾਰੇ ਇੱਕ ਹੋ ਜਾਈਏ, ਕਿਉਂਕਿ ਅਸੀਂ ਸਾਰੇ ਇਨਸਾਨ ਇੱਕ ਹਾਂ। ਫਿਰ ਇਹ ਕਾਲਾ ਗੋਰਾ, ਜਾਤਾਂ ਪਾਤਾਂ, ਅਮੀਰ ਗਰੀਬ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇਹ ਅਲੱਗ ਅਲੱਗ ਨਹੀਂ ਰਿਹਾ। ਪਰਮਾਤਮਾ ਨੇ ਆ ਗਿਆ ਬੋਲਦਾ, ਸਾਰਿਆਂ ਵਾਸਤੇ ਇੱਕੋ ਹੁਕਮ ਹੈ, ਮੰਨਣਾ ਪਵੇ ਜਿਵੇਂ ਸਮਾਨ, ਬ੍ਰਹਮੰਡ ਖੰਡ ਸੀ ਝੁਕਾਏ ਆ। ਇਹ ਹੁਕਮ ਨੂੰ ਸਾਰਿਆਂ ਮੰਨਣਾ ਪੈਣਾ ਹੈ ਵੀਰੋ, ਚਾਹੇ ਅਸੀਂ ਪਿਆਰ ਮੁਹੱਬਤ ਨਾਲ ਮੰਨ ਲਈਏ ਅਤੇ ਚਾਹੇ ਅਸੀਂ ਡੰਡੇ ਨਾਲ ਮੰਨ ਲਈਏ। ਇਸ ਕਰਕੇ ਉਹਦੇ ਕੋਲ ਇਹ ਇੱਕ ਕਰਨ ਵਾਸਤੇ, ਵੱਟਾਂ ਪਾਣੇ ਭੰਨਣੇ ਵਾਸਤੇ, ਉਹਨੂੰ ਕੋਈ ਖੰਡਾ ਕਿਰਪਾਨ ਇਹ ਨਹੀਂ ਚਾਹੀਦੀ, ਉਹ ਸ਼ਬਦ ਨਾਲ ਹੀ ਸਾਰਾ ਕੰਮ ਕਰੀ ਜਾ ਰਿਹਾ। ਇਸ ਕਰਕੇ ਵੀਰੋ ਕਲਯੁੱਗ ਦੇ ਨਿਯਮ ਖਤਮ ਹੋ ਚੁੱਕੇ ਨੇ, ਸਤਿਯੁੱਗ ਲੱਗ ਚੁੱਕਾ ਹੈ, ਸਤਿਯੁੱਗ ਦਾ ਵਿਧਾਨ ਆ ਚੁੱਕਾ ਹੈ। ਇਹ ਆਓ ਜਾਣਨ ਦਾ ਪ੍ਰਯਾਸ ਕਰੀਏ, ਕਿਉਂ ਆਪਸ ਵਿੱਚ ਇੱਕ ਦੂਜੇ ਨਾਲ ਬੈਲ ਵਿਰੋਧ ਵਿੱਚ ਲੱਗੇ ਹਾਂ। ਇਹਨਾਂ ਲਫਜ਼ਾਂ ਨਾਲ ਦਾਸ ਛੋਟੀ ਜਿਹੀ ਵੀਡੀਓ ਇਸੇ ਕਰਕੇ ਬਣਾ ਰਿਹਾ ਕਿ ਵੀਰੋ ਆਓ ਸਾਰੇ ਇੱਕ ਹੋ ਜਾਈਏ, ਭੁੱਲ ਜਾਈਏ ਇਹ ਜਿਹੜੇ ਪੰਜਾਂ ਤੱਤਾਂ ਵਾਲੇ ਗੁਰੂ ਅਵਤਾਰ ਪੈਗੰਬਰ ਸਾਹਿਬ ਆਉਂਦੇ ਨੇ। ਇਹਨਾਂ ਦੀ ਜਦ ਤੱਕ ਪੂਜਾ ਕਰਦੇ ਰਹੇਗੇ, ਜਦ ਤੱਕ ਇਹਨਾਂ ਦੇ ਸਰੀਰਾਂ ਦੀ ਪੂਜਾ ਕਰਾਂਗੇ, ਤਦ ਤੱਕ ਸਾਡੇ ਇਹ ਆਪਸ ਵਿੱਚ ਬੈਰ ਵਿਰੋਧ ਬੁਖਾਰੇ ਪਏ ਰਹਿਣਗੇ। ਜਦੋਂ ਇਹ ਸਾਰਿਆਂ ਨੂੰ ਭੁੱਲ ਗਏ, ਇੱਕ ਅਕਾਲ ਪੁਰਖ ਪਰਮਾਤਮਾ ਜਿਹਨੂੰ ਗਾਡ ਕਹਿੰਦੇ ਨੇ, ਜਿਹਨੂੰ ਵਾਹਿਗੁਰੂ ਕਹਿੰਦੇ ਨੇ, ਜਿਹਨੂੰ ਸਤਨਾਮ ਸੱਚਾ ਕਹਿੰਦੇ ਨੇ, ਜਿਹਨੂੰ ਰਾਮ ਦਾ ਰਾਮ ਕਹਿੰਦੇ ਨੇ, ਕ੍ਰਿਸ਼ਨ ਦਾ ਕਾਨ ਕਹਿੰਦੇ ਨੇ, ਉਹ ਸਾਰਿਆਂ ਦਾ ਇੱਕ ਹੈ। ਜਦ ਅਸੀਂ ਕਹਿੰਦੇ ਹਾਂ ਪਰਮਾਤਮਾ ਇੱਕ ਹੈ, ਤਾਂ ਫਿਰ ਅਸੀਂ ਕਿਉਂ ਅਲੱਗ ਅਲੱਗ ਝਗੜੇ ਪਾ ਕੇ ਰੱਖੇ ਨੇ? ਅਲੱਗ ਅਲੱਗ ਦਿਨ ਦੇਖੋ, ਜਿੱਥੇ ਨਹੀਂ ਉੱਥੇ ਆਪਸ ਵਿੱਚ ਲੜਾਈਆਂ ਦੇ ਝਗੜੇ ਹੋ ਰਹੇ ਨੇ। ਇਨਸਾਨ ਇਨਸਾਨ ਦਾ ਬੈਰੀ ਬਣ ਗਿਆ ਹੈ, ਇੱਕ ਦੂਸਰੇ ਨੂੰ ਕਿਸ ਤਰ੍ਹਾਂ ਮਾਰਪੀਟ ਹੋ ਰਹੀ ਹੈ।
इस करके वीरो फिर बेनती है, दोनों हाथ जोड़ गए सारी वर्ल्ड दे अगे, सारे हिंदुस्तान दे अगे, सारे जिन्ने भी लोग ने आओ सारे उस नए कलंक कल कल की अवतार दे उत्तर बन जाइए। ये जरा बैर विरोध है जिहड़े आपस में झगड़े ने इनू बंद कर दईए, सिर्फ मनिए दे एक परमात्मा नू छड्डो। ए पंडित भाई मुला सिंह जिहड़े कमर्शियल बने ने कलयुग दे ए रीत रिवाज, ये सारे कमर्शियल बने ने, भेख पखंड है, इन्हां नू बंद कर दिओ। कोई तीर्थ तट कलयुग अंतम सारी सृष्टि रही दौड़, सच्चा दौड़न वाला जिस किसी ना आएगा। वीरो सारियां गल्लां अंदर दियां ने, उस परमात्मा का नाम लईए और इंसान इंसान कन्नै प्यार करे, यही है सब तो बड़ा धर्म। सोहंग महाराज शेर सिंह विष्णु भगवान की जय।